शहीद करतार सिंह सराबा जी का जिहड़ा योगदान है देश की आजादी च, उन्हूं अज याद किया गया। उन्होंने नाँ ते शहीद करतार सिंह अंतरराष्ट्रीय करतार सिंह सराबा अंतरराष्ट्रीय हवाई अड्डा हलवारे वाला जिहड़ा उहदा सी प्रस्ताव अज इत्थे लैके आंदा है। और मैनू नहीं लगता कि किसी नूं किसी भी मैंबर नूं इत्थे कोई दसण दी जां उन्हां बारे तैयारी करन दी लोड़ होगी जां होमवर्क करन दी कि शहीद करतार सिंह सराबा बारे जे बोलना पै जे तां असीं सारे जाणदे हां। मैं मनप्रीत सिंह जी आली साहब, अश्विनी शर्मा जी, डॉक्टर छत्रपाल जी जिन्होंने हैल्दी डिबेट दे विच पार्टिसिपेट किया और खुले दिलों इस नेक काम लई सरकार का सहयोग किया, उहदे लई मैं धन्नवाद करदा। जिस तरह मैडम मानुके ने दस्या उन्हां बारे बोलना कोई सूरज नूं दीवा दिखाउण वाली गल है। जिहड़ी जदों पढ़दे हां तां कई वारी सोच दे विच पै जांदे आ, लूं कंडे खड़े हो जांदे ने कि उस उम्र दे विच पायलट दा कोर्स करनगे। जिस वेले जिस तरह जाली साहब ने दस्या कि जहाज हुंदे नहीं सी, शिप च गए ते पायलट दा कोर्स करन गए, गदरी बाबिआं नाल मेल होया, गदर अखबार चलाया और कैलीफोर्निया च स्टॉकटन दे विच अज भी वह प्रैस जिहड़ी है उत्थे मौजूद है, जिहड़ी जी तो गदरी अखबार गदर अखबार छपदा सी। सो मैं पार्लीमेंट दे विच भी ये बोलिया सीगा जी लोक सभा दे विच कि भारत रत्न जिहड़े अवार्ड है, भारत रत्न उस व्यक्ति नूं मिलना चाहिए जिन्हों भारत रत्न दे के भारत रत्न की गरिमा होर वधे। शहीद आजम भगत सिंह, लाला लाजपत राय जी, शहीद करतार सिंह सराबा जी, चंद्रशेखर आजाद जी, राम प्रसाद बिस्मिल जी, मदन लाल ढींगरा जी, राजगुरु, सुखदेव, हजारा ऐसे शहीद होए ने जिन्होंने सानू देश लैके दिता है, पर जिहड़े चले गए ने साडे कुलीग ज़्यादातर उन्होंने राज किया देश ते। भारत रत्न अवार्ड प्रधानमंत्री रिकमेंड करता जी कि इहनू दे दिता जाए। हैरान होंगे सर तुसीं अज प्रैस वाले भी बैठे ने, दो प्रधानमंत्री इहो जिहे ने जिन्होंने भारत रत्न अवार्ड रिकमेंड किया कि मैनू ही दे दिता जाए, जवाहर लाल नहरू ते इंदिरा गांधी। ये रिकॉर्ड ते है जी, ये लोक सभा च बोलिया होया जी, मतलब अपने आप नूं रिकमेंड कर लिया कि मैं ही भारत रत्न हाँ। सो अज जे हुंदे तां सवाल भी कर सकते सी, पर उन्हां नूं पता है कि सवाल इस गल ते कर नहीं सकते, सच है। सो नाल नाल शहीदी दा दर्जा, असी जदों मोहाली का नाम शहीद भगत सिंह इंटरनेशनल एयरपोर्ट रखे तो एक बहुत बड़ा एक साढ़े को पॉइंट है जी कि जे असी हवाई अड्डे नाम अंतरराष्ट्रीय हवाई अड्डे के नाम रख सकते हैं तो शहीद का दर्जा क्यों नहीं दे सकते। लोग सभा दे विच शहीद आजम भगत सिंह जी का बुत लग्या होया बहुत बड़ा, वह भी एक इस गल का सबूत है। सो असी अपने शहीदों को शहीद का दर्जा देने कोई कतराना नहीं चाहिए। जिस तरह अजाली साहब ने कहा शहीद जिहड़े ने वो किसे परिवार दे नहीं हुंदे, वो देश दे हुंदे ने, अमर हुंदे ने। सो करतार सिंह सराबा जी ने जो लाइनां लिखियां अज हजारां लोग जिहड़े ने वो पढ़दे ने, हजारां लोग ड्रामियां दे विच वो चीज़ां वो लाइनां वरतियां जांदियां ने, जदों किते कोई मोटिवेशनल स्पीचेस हुंदियां ने देश दे देश भगती नाल संबंधित कोई फंक्शन होंदे ने उदों वो लाइनां वरती जांदियां ने कि सेवा देश दी जिंदड़ी है बड़ी औखी, गल्लां करनियां ढेर सुखलियां ने, जिन्हां देश सेवा विच पैर पाया उन्हां लख मुसीबतां झल्लियां ने। 19 साल दी उम्र दा एक बच्चा जिस तरह कहा गया कि उदों इन्ना जिम्मेवारी दा अहसास भी नहीं हुंदा, पर देश लई जिम्मेवारी दा एडा वड्डा अहसास होना
ਇਹਦਾ ਮਤਲਬ ਪ੍ਰਮਾਤਮਾ ਨੇ ਕੁਝ ਖਾਸ ਹੀ ਬਣਾ ਕੇ ਭੇਜੇ ਸੀ ਸਾਡੇ ਜਿਹੜੇ ਸ਼ਹੀਦ ਸੀ 23 ਸਾਲ ਦੀ ਉਮਰ 'ਚ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਜਿਹੜੇ ਕਿ ਉਹਨਾਂ ਦੀ ਫੋਟੋ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਹਮੇਸ਼ਾ ਆਪਣੇ ਦਿਲ ਨਾਲ ਲਾ ਕੇ ਰੱਖਦੇ ਸੀ ਆਪਣੀ ਜੇਬ 'ਚ ਪਾ ਕੇ ਰੱਖਦੇ ਸੀ ਸੋ ਇਹ ਜਿਹੜਾ ਹਵਾਈ ਅੱਡਾ ਹੈ ਇਹਦੇ ਵਾਸਤੇ ਬਜਟ ਜਿਹੜਾ ਜਾਰੀ ਕਰ ਦਿੱਤਾ ਗਿਆ ਮੈਂ ਦੋ ਵਾਰੀ ਉੱਥੇ ਜਾ ਵੀ ਚੁੱਕਿਆ ਦੀਵਾਰ ਦਾ ਕੰਮ ਚੱਲ ਰਿਹਾ ਚਾਰ ਦੀਵਾਰੀ ਦਾ ਟਰਮੀਨਲ ਦਾ ਵੀ ਹੋ ਜੂਗਾ ਸਾਡੀ ਜਿਹੜੀ ਅਹਿਮੀਅਤ ਉਹ ਇਹ ਹੈ ਕਿ ਮਈ ਦੇ ਐਂਡ 'ਚ ਜਾਂ ਜੂਨ ਦੇ ਸੈਕਿੰਡ ਵੀਕ ਤੱਕ ਉੱਥੋਂ ਡੋਮੈਸਟਿਕ ਪਹਿਲੀ ਫਲਾਈਟ ਜਿਹੜੀ ਹੈ ਉੱਥੋਂ ਸ਼ੁਰੂ ਹੋ ਜਾਵੇ ਤਾਂ ਕਿ ਲੁਧਿਆਣੇ ਦੇ ਵਪਾਰੀ ਜਿਹੜੇ ਨੇ ਉਹਨਾਂ ਲਈ ਇੱਕ ਬਹੁਤ ਵੱਡਾ ਰਾਹਤ ਹੋਊਗੀ ਕਿਉਂਕਿ ਇਸ ਵਕਤ ਲੁਧਿਆਣੇ ਦਾ ਜਿਹੜਾ ਸਾਹਨੇਵਾਲ ਏਅਰਪੋਰਟ ਹੈ ਉਹਦੀ ਪੱਟੀ ਜਿਹੜੀ ਆ ਉਹ ਬਿਲਕੁਲ ਕੰਜਸਟਡ ਏਰੀਏ 'ਚ ਆ ਗਈ ਉਹ ਵਧਾਈ ਵੀ ਨਹੀਂ ਜਾ ਸਕਦੀ ਬਹੁਤ ਛੋਟੇ ਜਹਾਜ਼ ਉੱਤਰਦੇ ਨੇ ਪਰ ਲੁਧਿਆਣੇ ਤੋਂ ਛੋਟੇ ਕਸਬਿਆਂ ਨੂੰ ਬਹੁਤ ਸਾਰੀਆਂ ਫਲਾਈਟਾਂ ਜਾਂਦੀਆਂ ਨੇ ਪਰ ਲੁਧਿਆਣਾ ਇੱਕ ਮੈਨਚੈਸਟਰ ਕਹਿੰਦੇ ਜਿਹਨੂੰ ਦੇਸ਼ ਦਾ ਉਹਨੂੰ ਜਿਹੜਾ ਫਲਾਈਟਾਂ ਚੰਡੀਗੜ੍ਹੋਂ ਲੁਧਿਆਣੇ ਦੇ ਵਪਾਰੀਆਂ ਨੂੰ ਜਾਂ ਫਿਰ ਸ਼ਤਾਬਦੀ ਟ੍ਰੇਨ ਵਗੈਰਾ ਲੈਣੀ ਪੈਂਦੀ ਹੈ ਸੋ ਹਲਵਾਰਾ ਜਿਹੜਾ ਉਹ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਹਵਾਈ ਅੱਡਾ ਉਹ ਵਪਾਰੀਆਂ ਲਈ ਔਰ ਆਮ ਲੋਕਾਂ ਲਈ ਔਰ ਉਸ ਇਲਾਕੇ ਦੀ ਡਿਵੈਲਪਮੈਂਟ ਲਈ ਕਿਉਂਕਿ ਬਹੁਤ ਖੁੱਲ੍ਹੀ ਜਗ੍ਹਾ 'ਤੇ ਹੈ ਔਰ ਲੁਧਿਆਣਾ ਹੁਣ ਜਿਹੜਾ ਵਧੂਗਾ ਉੱਧਰ ਨੂੰ ਹੀ ਜ਼ਿਆਦਾ ਵਧੂਗਾ ਮੁੱਲਾਂਪੁਰ ਸੁਧਾਰ ਵਾਲਾ ਪਾਸਾ ਜਿਹੜਾ ਸੋ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਬਹੁਤ ਸਾਰੀ ਡਿਵੈਲਪਮੈਂਟ ਹੋਊਗੀ ਮੈਨੂੰ ਅੱਜ ਬਹੁਤ ਅੱਛਾ ਲੱਗਿਆ ਸਪੀਕਰ ਸਾਹਿਬ ਮੈਂ ਕਹਿੰਦਾ ਕਿ ਤੁਸੀਂ ਇਹ ਅੱਗੇ ਤੋਂ ਵੀ ਰੀਤ ਚਲਾਓ ਮੈਂ ਸਾਰੇ MLA ਸਾਹਿਬਾਨ ਨੂੰ ਵੀ ਕਹਿੰਦਾ ਕਿ ਗੈਲਰੀ ਜਿਹੜੀ ਹੈ ਦਰਸ਼ਕ ਗੈਲਰੀ ਉਹਦੇ ਵਿੱਚ ਤੁਸੀਂ ਆਪਣੇ ਆਪਣੇ ਹਲਕਿਆਂ ਦੇ ਸਕੂਲਾਂ ਦੇ ਜਿਵੇਂ ਅੱਜ ਬੱਚੇ ਆਏ ਹੋਏ ਨੇ ਇਹਨਾਂ ਨੂੰ ਜ਼ਰੂਰ ਲੈ ਕੇ ਆਓ ਆਪਣੇ ਸਕੂਲਾਂ ਦੇ ਬੱਚਿਆਂ ਨੂੰ ਇਹ ਸਿੱਖਣ ਕੁਛ ਇਹਨਾਂ ਨੂੰ ਪਤਾ ਲੱਗੇ ਅਸਲ 'ਚ ਇਹ ਇਹਨਾਂ ਦੀ ਕਲਾਸ ਹੀ ਹੈ ਉਹ ਅਲੱਗ ਗੱਲ ਹੈ ਕਿ ਉਹ ਜਦੋਂ ਇਹ ਪੜ੍ਹਦੇ ਨੇ ਉਹ ਕਿਤਾਬਾਂ 'ਚ ਪੜ੍ਹਦੇ ਨੇ ਸਿਵਿਕ ਵਿਗਿਆਨ ਦੇ ਵਿੱਚ ਤਾਂ ਕਿ ਵਿਧਾਨ ਸਭਾ ਕੀ ਹੁੰਦੀ ਹੈ ਉੱਥੇ ਸਪੀਕਰ ਦੀ ਪਰਿਭਾਸ਼ਾ ਦਿਓ ਵਿਧਾਨ ਪਰਿਸ਼ਦ ਕੀ ਹੁੰਦੀ ਹੈ ਹੈ ਨਾ ਸਵਾਲ ਕਿਵੇਂ ਲਗਾਏ ਜਾਂਦੇ ਹਨ ਵਿਧਾਨ ਸਭਾ ਦਾ ਸਪੀਕਰ ਕਿਵੇਂ ਚੁਣਿਆ ਜਾਂਦਾ ਹੈ ਇਹ ਇਹਨਾਂ ਦੇ ਸਵਾਲ ਪੜ੍ਹਦੇ ਹੋਣਗੇ ਪਰ ਇਹਨਾਂ ਨੇ ਅੱਜ ਵਿਧਾਨ ਸਭਾ ਚੱਲਦੀ ਪਹਿਲੀ ਵਾਰ ਦੇਖੀ ਇਹਨਾਂ ਲਈ ਲਾਈਫ ਟਾਈਮ ਹੋਊਗਾ ਮੈਂ ਲੋਕ ਸਭਾ ਦੇ ਵਿੱਚ ਜਦੋਂ ਮੈਂਬਰ ਰਿਹਾ ਹਰ ਵਾਰ ਮਤਲਬ ਹਰ ਹਫ਼ਤੇ ਲਗਭਗ 4 ਤੋਂ 5 ਸਕੂਲਾਂ ਦੇ 50-50, 60-60 ਬੱਚੇ ਅਸੀਂ ਉੱਥੇ ਗੈਲਰੀ 'ਚ ਲੈ ਕੇ ਜਾਂਦੇ ਸੀ ਸੰਗਰੂਰ ਦੇ ਸਕੂਲਾਂ ਦੇ ਹੋਰ ਆਲੇ ਦੁਆਲੇ ਦੇ ਇਲਾਕੇ ਦੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਅਸੀਂ ਲੋਕ ਸਭਾ ਦਿਖਾ ਕੇ ਲਿਆਉਂਦੇ ਸੀ ਅਤੇ ਅੱਜ ਤੱਕ ਉਹ ਬੱਚੇ ਜਿਹੜੇ ਨੇ ਉਹ ਐਕਸਪੀਰੀਅੰਸ ਨੂੰ ਯਾਦ ਕਰਦੇ ਨੇ ਸੋ ਸ਼ਹੀਦਾਂ ਬਾਰੇ ਅੱਜ ਜਦੋਂ ਇਹ ਜਾ ਕੇ ਆਪਣੇ ਪੇਰੈਂਟਸ ਨਾਲ ਗੱਲ ਕਰਨਗੇ ਜਿਸ ਤਰ੍ਹਾਂ ਅਸ਼ਵਿਨੀ ਜੀ ਨੇ ਕਿਹਾ ਕਿ ਜਦੋਂ ਪੇਰੈਂਟਸ ਨਾਲ ਇਹ ਗੱਲ ਕਰਨਗੇ ਕਿ ਅੱਜ ਆਹ ਮਤਾ ਪਾਸ ਹੋਇਆ ਕਿ ਕੁਛ ਪੁੱਛਣਗੇ ਕੌਣ ਸੀ ਸੋ ਇਹਦਾ ਮਤਲਬ ਜਦੋਂ ਬੱਚਾ ਸਵਾਲ ਪੈਦਾ ਕਰਨ ਲੱਗ ਜਾਏ ਨਾ ਅੱਗੇ ਸਮਝ ਲਓ ਤੁਹਾਨੂੰ ਸਿਖਾਉਣ ਦਾ ਮੌਕਾ ਮਿਲ ਗਿਆ ਉਹਨੂੰ ਜੇ ਬੱਚੇ ਨੇ ਪੁੱਛ ਲਿਆ ਕੌਣ ਸੀ ਤਾਂ ਆਪਾਂ ਨੂੰ ਦੱਸਣ ਦਾ ਮੌਕਾ ਮਿਲ ਗਿਆ ਕਿ ਕੌਣ ਸੀ ਅਤੇ ਕੀ ਕੁਰਬਾਨੀ ਸੀ ਸੋ ਮੈਂ ਚਾਹੂੰਗਾ ਕਿ ਆਉਣ ਵਾਲੇ ਜਿਹੜੇ ਸੈਸ਼ਨ ਨੇ ਉਹਨਾਂ ਦੇ ਵਿੱਚ ਕਾਂਗਰਸੀ ਆਉਣ ਨਾ ਆਉਣ ਸਕੂਲਾਂ ਦੇ ਬੱਚੇ ਜ਼ਰੂਰ ਆਉਣੇ ਚਾਹੀਦੇ ਨੇ ਸੋ ਤਾਂ ਕਿ ਇਹ ਕੁਛ ਸਿੱਖ ਸਕਣ ਉਹਨਾਂ ਤੋਂ ਵੀ ਸਿੱਖ ਸਕਣ ਕਿ ਐਂ ਨਹੀਂ ਜਾਈਦਾ ਹੁੰਦਾ ਹਾਊਸ ਦੇ ਵਿੱਚੋਂ ਜੇ ਇਹ ਬੱਚੇ ਕਲਾਸ 'ਚੋਂ ਚਲੇ ਜਾਣ ਇਹ ਫੇਲ ਹੋ ਜਾਣਗੇ ਸਾਰੇ ਜੇ ਇਹ ਬੱਚਿਆਂ ਦੀ ਅਟੈਂਡੈਂਸ ਘੱਟ ਜੇ ਤਾਂ ਇਹਨਾਂ ਨੂੰ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾਊਗਾ ਤਾਂ ਇਹੀ ਫਿਰ ਇਹਨਾਂ 'ਤੇ ਵੀ ਲਾਗੂ ਹੋਣਾ ਚਾਹੀਦਾ ਕਿ ਜੇ ਨਹੀਂ ਆਉਂਦੇ ਉਹ ਐਡੇ ਐਡੇ ਸ਼ਹੀਦਾਂ ਦੇ ਬਾਰੇ ਡਿਬੇਟ ਚੱਲ ਰਹੀ ਹੈ ਸ਼ਹੀਦ ਭਗਤ ਸਿੰਘ ਬਾਰੇ ਰਾਜਗੁਰੂ ਸੁਖਦੇਵ ਬਾਰੇ ਡਿਬੇਟ ਆਉਣੀ ਹੈ ਡਰੱਗਸ 'ਤੇ ਡਿਬੇਟ ਹੋਊਗੀ ਅਤੇ ਉਹਦੇ ਵਿੱਚ ਉਹ ਬਹਿੰਦੇ ਨਹੀਂ ਇਹਦਾ ਮਤਲਬ ਨਲਾਇਕ ਸਟੂਡੈਂਟ ਨੇ ਫਿਰ ਉਹਨੂੰ ਤਾਂ ਨਲਾਇਕ ਸਟੂਡੈਂਟ ਹੀ ਕਿਹਾ ਜਾਊਗਾ ਜੀ ਸੋ ਇਸ ਕਰਕੇ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਇਹ ਹਾਊਸ ਜਿਹੜਾ ਇਹ ਡਿਬੇਟ ਵਾਸਤੇ ਹੈ ਔਰ ਜਿਹੜੇ ਸਟੂਡੈਂਟ ਨੇ ਖਾਸ ਜਿਵੇਂ ਉਹ ਜਦੋਂ ਟੀਚਰ ਦੀ ਗੱਲ ਸੁਣਦੇ ਨੇ ਤਾਂ ਜੇ ਟੀਚਰ ਨੂੰ ਸਵਾਲ ਕਰਦੇ ਨੇ ਤਾਂ ਟੀਚਰ ਨੂੰ ਸਿਖਾਉਣ ਦਾ ਮੌਕਾ ਮਿਲਦਾ ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਹ ਪ੍ਰਸਤਾਵ ਪੇਸ਼ ਕਰਨ ਦਾ ਵੀ ਮਾਣ ਬਖਸ਼ਿਆ ਅਤੇ ਨਾਲ ਨਾਲ ਮੈਂ ਸਾਰੇ ਹਾਊਸ ਦਾ ਜਿੰਨੇ ਵੀ ਸਾਡੇ ਇਸ ਹਾਊਸ ਪਵਿੱਤਰ ਹਾਊਸ ਦੇ ਮੈਂਬਰ ਨੇ ਉਹਨਾਂ ਨੇ ਵੱਖ ਵੱਖ ਪਾਰਟੀਆਂ ਨਾਲ ਸੰਬੰਧਿਤ ਨੇ ਉਹਨਾਂ ਨੇ ਇਸ ਪ੍ਰਸਤਾਵ ਦਾ ਸੱਚੇ ਦਿਲੋਂ ਤਹਿ ਦਿਲੋਂ ਸਮਰਥਨ ਵੀ ਕੀਤਾ ਮੈਂ ਇਸ ਗੱਲ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਮੈਂ ਪ੍ਰਸਤਾਵ ਕਰਦਾ ਕਿ ਇਸ ਪ੍ਰਸਤਾਵ ਨੂੰ ਪਾਸ ਕੀਤਾ